ਚੱਲ ਠੀਕ ਹੈ ਗੁਰਜੀਤ, ਦੇਖ ਮੈਂ ਰੋਟੀ ਵੀ ਬਣਾਉਣੀ ਹੈ। ਚੰਗਾ ਠੀਕ ਹੈ, ਥੋੜ੍ਹੀ ਦੇਰ ਨੂੰ ਕਰਦੀ ਹਾਂ, ਠੀਕ ਹੈ, ਚੰਗਾ। ਨੂਰ ਕਿੱਥੇ ਆ? ਹਾਂਜੀ ਵੀਰੇ, ਕੀ ਹੋਇਆ? ਰੋਟੀ ਨਹੀਂ ਬਣਾਈ ਹਾਲ ਤੱਕ। ਵੀਰੇ ਮੈਂ ਤਾਂ ਪੜ੍ਹਨ ਬੈਠ ਗਈ ਸੀ, ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਮੈਨੂੰ ਸਭ ਪਤਾ, ਕਿਹੜੀ ਪੜ੍ਹਾਈ ਕਰਦੀ ਆ ਤੂੰ? ਵੀਰੇ ਤੁਸੀਂ ਐਵੇਂ ਗੁੱਸਾ ਕਰੀ ਜਾਂਦੇ, ਤੁਸੀਂ ਬੈਠੋ, ਮੈਂ 10 ਮਿੰਟ 'ਚ ਰੋਟੀ ਬਣਾ ਦੇਣੀ ਹੈ। ਮਾੜਾ ਮੋਟਾ ਨਾ ਸੋਚਿਆ ਕਰ, ਕੋਈ ਸਵੇਰ ਦਾ ਬਾਹਰ ਗਿਆ ਵਿਆ, ਉਹਨੇ ਆ ਕੇ ਰੋਟੀ ਵੀ ਖਾਣੀ ਹੁੰਦੀ ਆ, ਕਿਵੇਂ ਦੀ ਭੈਣ ਆ ਤੂੰ? ਵੀਰੇ ਮੈਂ ਪੜ੍ਹਨ ਬੈਠ ਗਈ ਸੀ ਤੇ ਮੈਨੂੰ ਰੋਟੀ ਦਾ ਪਤਾ ਹੀ ਨਹੀਂ ਲੱਗਿਆ ਟਾਈਮ ਦਾ। ਯਾਰ ਮਾੜਾ ਮੋਟਾ ਸੋਚਿਆ ਕਰ, ਇੱਕ ਤਾਂ ਇਹ ਵਿਚਾਰੀ ਤੇ ਨਿੱਕੀ ਹੁੰਦੀ ਦੇ ਜ਼ਿੰਮੇਵਾਰੀਆਂ ਪੈ ਗਈਆਂ, ਇਹਦੀ ਉਮਰ ਦੀਆਂ ਕੁੜੀਆਂ ਪਤਾ ਤੈਨੂੰ ਕੋਈ ਕੰਮ ਨਹੀਂ ਕਰਦੀਆਂ। ਬਾਈ ਹੁਣ ਪੈ ਗਈਆਂ ਨਾ ਜ਼ਿੰਮੇਵਾਰੀਆਂ, ਹੁਣ ਤਾਂ ਬਣਾ ਲਿਆ ਕਰੇ ਰੋਟੀ ਇਹ। ਇੱਕ ਤਾਂ ਨਾ ਤੈਨੂੰ ਸਾਲੀ 24 ਘੰਟੇ ਭੁੱਖ ਲੱਗੀ ਰਹਿੰਦੀ ਆ। ਚੱਲ ਇੱਦਾਂ ਕਰਵੋਗੇ, ਆਇਆ ਤੇਰੇ ਨਾਲ ਮੈਂ ਹੈਲਪ ਕਰਾ ਦੇਣਾ। ਬਾਈ ਤੇਰੀਆਂ ਇੰਨਾ ਗੱਲਾਂ ਕਰਕੇ ਨਾ ਇਹ ਸਿਰ 'ਤੇ ਚੜ੍ਹਦੀ ਆ। ਉਹ ਚੱਲ ਕੋਈ ਨਹੀਂ, ਇਹ ਵੀ ਵਿਚਾਰੀ ਨਿਆਣੀ ਆ, ਚਲਾ ਜਾ। ਤੂੰ ਵੀ ਟਾਈਮ ਨਾਲ ਲਾ ਲਿਆ ਕਰੇ, ਦੁਪਹਿਰ ਚੜ੍ਹਾ ਦਿੰਦੀ। ਉਹ ਐਤਕੀ ਫਿਰ ਲੈ ਲਈਏ ਠੇਕੇ 'ਤੇ ਉਹ ਨਾ। ਦੇਖ ਲਾ ਬਾਈ, ਹੁਣ ਤਾਂ ਫਸਲ ਉਹ 'ਚ ਵਧੀਆ ਹੁੰਦੀ ਆ, ਜੇ ਰੇਟ ਸਿਰ ਮਿਲਦੀ ਆ ਤਾਂ ਗੱਲ ਕਰ ਲਾ। ਚੱਲ ਮੈਂ ਦੇਖਦਾ, ਜੇ ਤਾਂ 1500 ਤੇ ਮੰਨੇ ਵੱਧ ਕਰਕੇ ਤਾਂ ਕਰ ਲਾਂਗੇ ਰੇਟ, ਨਹੀਂ ਛੱਡ ਦਾਂਗੇ ਫਿਰ ਹੋਰ ਕੀ ਆ। ਹਾਂ ਫਿਰ ਜ਼ਿਆਦੇ ਜ਼ਰੂਰੀ ਆ। ਵੀਰੇ ਹੁਣ ਪੇਟ ਪੂਜਾ ਹੋ ਗਈ ਨਾ, ਹੁਣ ਮੇਰੀ ਦੋਨੇ ਵੀਰੇ ਗੱਲ ਸੁਣੋ। ਉਹ ਪਤਾ ਮੈਨੂੰ, ਡਿਮਾਂਡ ਇਹ ਕਰਨੀ ਹੋਣੀ ਆ ਕੋਈ ਰੱਖੜੀ ਜੋ ਆਉਣ ਵਾਲੀ ਆ। ਵੀਰੇ ਡਿਮਾਂਡ ਨਾ ਕਰਾਂ ਤਾਂ ਹੋਰ ਕੀ ਕਰਾਂ, ਇੱਕੋ ਤਾਂ ਭੈਣ ਆ ਤੁਹਾਡੀ। ਭੈਣ ਇੱਕ ਆ, ਖਰਚੇ 3 ਜਣੇ ਕਰਦੀਆਂ ਤੂੰ। ਚੱਲ ਮੈਨੂੰ ਦੱਸ। ਵੀਰੇ ਮੈਂ ਸਕੂਟੀ ਲੈਣੀ ਹੈ। ਉਹ ਰਹਿਣ ਦੇ, ਸੂਟ ਜੁੱਤੀ ਲੈਣੀ ਆ ਤਾਂ ਗੱਲ ਕਰ, ਸਕੂਟੀ ਲੈਣੀਆਂ ਨੇ। ਵੀਰੇ ਅੱਜ ਕੱਲ੍ਹ ਤਾਂ ਕੁੜੀਆਂ ਕਾਰਾਂ ਵੀ ਚਲਾ ਲੈਂਦੀਆਂ ਨੇ, ਜੇ ਮੈਨੂੰ ਸਕੂਟੀ ਚਲਾਉਣੀ ਆ ਗਈ ਨਾ ਤਾਂ ਮੈਨੂੰ ਕਿਸੇ ਵੱਲ ਦੇਖਣਾ ਥੋੜ੍ਹੀ ਪਊਗਾ। ਉਹ ਕੋਈ ਨਾ, ਅਸੀਂ ਹੈਗੇ ਨਾ। ਚੱਲ ਇੱਦਾਂ ਕਰਦੇ ਹਾਂ, ਮੇਰੀ ਅਗਲੇ ਮਹੀਨੇ ਪੇਮੈਂਟ ਆ ਜੂਗੀ, ਤੈਨੂੰ ਸਕੂਟੀ ਲੈ ਕੇ ਦੇ ਦਿੰਦੇ ਹਾਂ। ਉਹ ਬਾਈ ਇਹ ਤਾਂ ਪਹਿਲੀ ਨਹੀਂ ਕਰੇ ਵੜਦੀ, ਜੇ ਸਕੂਟੀ ਸਿੱਖ ਕੇ ਤਾਂ ਆਪਾਂ ਲੋਕਾਂ ਨੂੰ ਪੁੱਛਦੇ ਰਹਾਂਗੇ ਵੀ ਕਿੱਥੇ ਗਈ ਕਿੱਥੇ ਨਾ। ਚਲਾਏ ਕਰਦੇ ਹਾਂ, ਆਪਾਂ ਇਹਨੂੰ ਹੁਣ ਪੁਰਾਣੀ ਲੈ ਕੇ ਦੇ ਦਿੰਦੇ ਹਾਂ, ਨਾਲੇ ਸਿੱਖ ਜੂਗੀ, ਜਦੋਂ ਚੰਗੀ ਤਰ੍ਹਾਂ ਸਿੱਖ ਗਈ ਤੈਨੂੰ ਦੀਵਾਲੀ ਨੂੰ ਨਵੀਂ ਕਢਾ ਕੇ ਦੇ ਦਾਂਗੇ। ਬਾਈ ਮੇਰੀ ਗੱਲ ਮੰਨ, ਤੂੰ ਰਹਿਣ ਦੇ ਸਕੂਟੀ ਸਕਾਟੀ ਨੂੰ, ਜਿਹਨੇ ਕਿਸੇ ਦੀ ਲੱਤ ਬਾਂਹ ਤੋੜਦੀ ਨਾ ਆਪਾਂ ਤਾਂ ਥਾਣੇ ਕਚਹਿਰੀਆਂ ਦੇ ਚੱਕਰ ਮਾਰਦੇ ਰਹਾਂਗੇ। ਵੀਰੇ ਮੈਂ ਨਾ ਸੂਟ ਵੀ ਲੈਣੇ ਆ। ਹੁਣ ਸੂਟ ਵੀ ਲੈਣੇ ਨੇ? ਵੀਰੇ ਤੁਹਾਨੂੰ ਪਤਾ ਤਾਂ ਰੱਖੜੀ ਆਉਣ ਵਾਲੀ ਤੇ ਰੱਖੜੀ ਤੇ ਨਵੇਂ ਸੂਟ ਪਾਏ ਜਾਂਦੇ ਨੇ। ਉਹ ਚੱਲ ਕੋਈ ਨਹੀਂ, ਆ ਲੈ ਫੜ, ਆ ਲੈ ਫੜ 500 ਰੁਪਇਆ। ਵੀਰੇ 500 ਹੋਰ? ਚੱਲ ਮੈਂ ਤੈਨੂੰ ਲਿਆ ਕੇ ਦਿੰਦਾ ਪਰਸ, ਉੱਧਰ ਪਿਆ। ਚੰਗਾ ਚੱਲ, ਜੇ ਬਾਜ਼ਾਰ ਜਾਣਾ ਹੋਇਆ ਨਾ ਮੈਨੂੰ ਦੱਸ ਦੀ, ਮੈਂ ਟਾਈਮ ਕੱਢ ਲੂੰਗਾ, ਸਹੇਲੀਆਂ ਨਾਲ ਨਾ ਜਾਈ। ਵੀਰੇ ਮੈਂ ਨਹੀਂ ਤੁਹਾਡੇ ਨਾਲ ਜਾਣਾ, ਤੁਸੀਂ ਨਾ ਕਾਹਲੀ ਬਹੁਤ ਕਰਦੇ ਹੋ। ਉਹ ਨਹੀਂ ਕਰਦਾ ਕਾਹਲੀ ਮੈਂ। ਉਹ ਯਾਰ ਇਹਨੂੰ ਵਗ ਜਾਣ ਦੇ, ਵਿਚਾਰੀ ਨੂੰ ਇਕੱਲੀ ਨੂੰ ਸਾਰਾ ਦਿਨ ਨਾਲ ਟੰਗਿਆ ਰਹਿਣਾ, ਜਾਂ ਤੂੰ ਵਗ ਜਾ। ਚੱਲ ਮੇਰੀ ਗੱਲ ਸੁਣ, ਟਾਈਮ ਨਾਲ ਆ ਜਾਈ ਘਰੇ, ਐਵੇਂ ਨਾ ਬਾਜ਼ਾਰਾਂ 'ਚ ਘੁੰਮਦੀ ਰਹੀ, ਮੈਨੂੰ ਇਹ ਗੱਲਾਂ ਜਮੀ ਨਹੀਂ ਪਸੰਦ ਹੈਗੀਆਂ। ਠੀਕ ਹੈ ਵੀਰੇ, ਮੈਂ ਜਲਦੀ ਆ ਜਾਊਂਗੀ। ਠੀਕ ਹੈ ਚੱਲ, ਹੁਣ ਜਾ, ਮੈਂ ਬਾਈ ਨਾਲ ਗੱਲ ਕਰਨੀ ਆ ਕੋਈ। ਕਿਉਂ ਵੀਰੇ, ਮੇਰੇ ਸਾਹਮਣੇ ਹੀ ਕਰੋ। ਮੈਂ ਜਾਣਾ ਕਿ ਨਾ। ਚੰਗਾ ਵੀਰੇ ਮੈਂ ਚਲਦੀ ਹਾਂ। ਉਹ ਸੈਂਟੀ, ਉਹਨੂੰ ਵਿਚਾਰੀ ਨੂੰ ਮਾੜਾ ਮੋਟਾ ਚੱਜ ਗੱਲ ਬੋਲ ਪਿਆ ਕਰਾਂ, ਕਾਹਨੂੰ ਟੁੱਟ ਟੁੱਟ ਪਈ ਜਾਣਾ ਯਾਰ, ਛੋਟੀ ਆਪਣੇ ਤੋਂ। ਉਹ ਬਾਈ ਤੂੰ ਵੀ ਨਾ ਇੰਨੀ ਖੁੱਲ ਦਿਆ ਕਰ, ਕੱਲ੍ਹ ਨੂੰ ਐਸੀ ਵੈਸੀ ਗੱਲ ਹੋ ਗਈ ਨਾ ਮੈਥੋਂ ਨਹੀਂ ਜਰੀ ਜਾਣੀ, ਮੈਂ ਤਾਂ ਮਰ ਜੂ ਜਾਂ ਮਾਰ ਦੂੰ ਫੇਰ ਨਾ ਕਹੀਂ। ਉਹ ਯਾਰ ਕਹੇ ਜੀਆਂ ਗੱਲਾਂ ਕਰਦਾ, ਆਪਣੀ ਕੁੜੀ ਇੱਦਾਂ ਦੀ ਨਹੀਂ ਹੈਗੀ ਵਿਚਾਰੀ, ਉਹ ਤਾਂ ਬਹੁਤ ਸਿਆਣੀ ਆ। ਉਹ ਫੇਰ ਵੀ ਬਾਈ ਮਾਹੌਲ ਤਾਂ ਦੇਖ ਲਾ ਅੱਜ ਕੱਲ੍ਹ। ਉਹ ਚੱਲ ਦੇਖੀ ਜਾਊ। ਉਹ ਸੱਚ ਬਾਈ ਮੈਂ ਤੈਨੂੰ ਕਿੰਨੇ ਫੋਨ ਕਰੇ ਯਾਰ, 3 ਫੋਨ ਹੀ ਨਹੀਂ ਚੱਕਿਆ ਮੇਰਾ। ਉਹ ਫੋਨ ਤੋਂ ਸੁਣ ਲਾ, ਆਹ ਤੈਨੂੰ ਇਹ ਦਿਖਾਉਣਾ ਦੀ, ਕਹਿੰਦਾ ਯਾਰ ਪਤਾ ਨਹੀਂ ਕੀ ਹੋ ਰਿਹਾ, ਤਾਂ ਸਾਇਲੈਂਟ 'ਤੇ ਲੱਗਿਆ ਰਹਿ ਗਿਆ, ਬੈੱਲ ਵੱਜਦੀ ਉਹ ਨਹੀਂ, ਦੇਖ ਇਹਨੂੰ ਕੀ ਹੋਇਆ। ਬਾਈ ਆਪ ਤੈਨੂੰ ਨਾ 3 ਸਾਲ ਹੋ ਗਏ, ਤੈਨੇ ਫੋਨ ਨਹੀਂ ਚੇਂਜ ਕਰਿਆ, ਅਤੇ ਉਹਨੂੰ ਕਿਸੇ ਗੱਲੋਂ ਨਾ ਨਹੀਂ ਕਰਦਾ, ਕਦੇ ਸੂਟ ਕਦੇ ਕੀ, ਆਹ ਹੁਣ ਸਕੂਟੀ ਨੂੰ ਵੀ ਹਾਂ ਕਰਤੀ। ਚੱਲ ਕੋਈ ਨਹੀਂ, ਚੱਲ ਬਾਈ
ਮੇਰਾ ਨਾ ਇੱਕ ਦੋਸਤ ਆ, ਉਹਦੀ ਦੁਕਾਨ ਆ ਫੋਨ ਦੀ, ਮੈਂ ਤੈਨੂੰ ਉੱਥੋਂ ਲਿਆ ਕੇ ਦਿੰਦਾ ਫੋਨ। ਕਈ ਵਾਰ ਕਿਸੇ ਦਾ ਜ਼ਰੂਰੀ ਫੋਨ ਵੀ ਆਉਂਦਾ ਯਾਰ। ਹੈਲੋ, ਤੁਹਾਨੂੰ ਪਤਾ ਅੱਜ ਤੁਹਾਡੀ ਵਜ੍ਹਾ ਕਰਕੇ ਮੈਨੂੰ ਵੀਰੇ ਨੇ ਕਿੰਨਾ ਡਾਂਟਿਆ। ਪਤਾ ਮੈਂ ਤੁਹਾਡੇ ਨਾਲ ਗੱਲਾਂ ਕਰਨ ਲੱਗ ਗਈ, ਰੋਟੀ ਬਣਾਉਣਾ ਭੁੱਲ ਹੀ ਗਈ। ਵੀਰੇ ਨੇ ਆਉਂਦੇ ਮੈਨੂੰ ਇੰਨਾ ਡਾਂਟਿਆ, ਅਤੇ ਤੂੰ ਰੋਟੀ ਨਹੀਂ ਬਣਦੀ, ਕਿਵੇਂ ਦੀ ਭੈਣ ਹੈ ਤੂੰ। ਹਾਂ ਠੀਕ ਹੈ, ਚੰਗਾ ਮੇਰੀ ਗੱਲ ਸੁਣੋ। ਮੈਂ ਨਾ ਵੈਸੇ ਵੀ ਅੱਜ ਘਰ ਬੋਲਤਾ ਕਿ ਮੈਂ ਸ਼ੋਪਿੰਗ 'ਤੇ ਜਾਣਾ, ਠੀਕ ਹੈ, ਨਾਲ ਮੈਂ ਸੂਟ ਵੀ ਲੈਣੇ ਨੇ। ਹਾਂ ਮੈਨੂੰ ਵੀਰੇ ਨੇ ਪੈਸੇ ਦੇ ਤੇ। ਚਲੋ ਠੀਕ ਹੈ, ਮੈਂ ਨਾ ਜਲਦੀ ਆ ਜਾਊਂਗੀ, ਠੀਕ ਹੈ। ਹਾਂ ਓਕੇ। ਵੀਰੇ ਮੈਂ ਨਾ ਰੋਟੀ ਬਣਾਤੀ ਤਾਂ ਤੁਸੀਂ ਖਾ ਲਿਓ, ਠੀਕ ਹੈ। ਮੈਂ ਨਾ ਅੱਜ ਥੋੜ੍ਹਾ ਲੇਟ ਹੋ ਜਾਊਂਗੀ, ਤੁਸੀਂ ਫਿਕਰ ਨਾ ਕਰਿਓ। ਸ਼ੋਪਿੰਗ ਕਰਨ ਜਾਣਾ ਹੋਣਾ? ਹਾਂ ਵੀਰੇ। ਚੱਲ ਇੱਦਾਂ ਕਰੀ ਵੀਰੇ, ਟਾਈਮ ਨਾਲ ਆ ਜਾਈਂ, ਤੈਨੂੰ ਸੈਂਟੀ ਦੇ ਸੁਭਾਅ ਦਾ ਪਤਾ ਹੀ ਆ। ਠੀਕ ਹੈ ਵੀਰੇ, ਮੈਂ ਨਾ ਜਲਦੀ ਆ ਜਾਊਂਗੀ, ਠੀਕ ਹੈ, ਤੁਸੀਂ ਧਿਆਨ ਰੱਖਿਓ। ਠੀਕ ਹੈ, ਚੰਗਾ ਵੀਰੇ। ਚੰਗਾ। ਉਹ ਯਾਰ ਸ਼ੁਕਰ ਆ ਗਏ ਤੁਸੀਂ। ਗੁਰਜੀਤ ਪਲੀਜ਼ ਡੇਲੀ ਡੇਲੀ ਇੱਦਾਂ ਨਾ ਬੁਲਾਇਆ ਕਰੋ। ਉਹ ਯਾਰ ਥੋੜ੍ਹੇ ਟਾਈਮ ਦੀ ਗੱਲ ਆ, ਉਹ ਤੋਂ ਬਾਅਦ ਤਾਂ ਤੁਸੀਂ ਮੇਰੇ ਘਰ ਹੀ ਆ ਜਾਣਾ। ਉਹ ਬਸ ਮੈਂ ਲਾਇਆ ਸਭ, ਤੁਸੀਂ ਨਾ ਸਿਰਫ ਗੱਲਾਂ ਜੋਗੇ ਹੋ। ਉਹ ਯਾਰ ਮੇਰੇ ਹਾਲਾਤਾਂ ਦਾ ਤੈਨੂੰ ਪਤਾ ਤਾਂ ਹੈਗਾ। ਚਲੋ ਛੱਡੋ, ਹੋਰ ਦੱਸੋ ਸਭ ਠੀਕ ਹੈ? ਸਾਰੇ ਵਧੀਆ, ਤੁਸੀਂ ਦੱਸੋ। ਮੈਂ ਨਾ ਗੁਰਜੀਤ ਅੱਜ ਥੋੜ੍ਹਾ ਟਾਈਮ ਹੀ ਬੈਠੂੰਗੀ, ਮੈਂ ਨਾ ਆਪਣੀ ਸਹੇਲੀ ਪ੍ਰੀਤ ਨਾਲ ਸ਼ੋਪਿੰਗ 'ਤੇ ਜਾਣਾ। ਉਹ ਯਾਰ ਤੁਸੀਂ ਆਏ ਹੈ ਨਹੀਂ, ਜਾਣ ਦੀਆਂ ਗੱਲਾਂ ਪਹਿਲਾਂ ਕਰਨ ਲੱਗ ਜਾਂਦੇ ਹੋ। ਗੁਰਜੀਤ ਤੁਹਾਨੂੰ ਪਤਾ ਹੈ ਇਸ ਵਾਰ ਨਾ ਵੀਰੇ ਵਾਰੀ ਰੱਖੜੀ 'ਤੇ ਮੈਨੂੰ ਕੀ ਗਿਫਟ ਦੇ ਰਹੇ ਨੇ? ਅੱਛਾ ਕੀ? ਸਕੂਟੀ। ਵਾਹ ਤੇਰੀ ਚੜ੍ਹਾਈ ਆ ਯਾਰ। ਐਵੇਂ ਹੀ ਹੈ ਫਿਰ। ਯਾਰ ਇੱਦਾਂ ਕਰੀ, ਸਕੂਟੀ ਵਿਆਹ ਤੋਂ ਬਾਅਦ ਆਪਣੇ ਪਿੰਡ ਹੀ ਲੈ ਆਈ ਤੂੰ। ਅੱਛਾ ਕਿੰਨੇ ਚਲਾਕ ਹੋ ਨਾ ਤੁਸੀਂ। ਉਹ ਯਾਰ ਮੈਂ ਵੀ ਚਲਾ ਲਿਆ ਕਰੂੰ। ਐਵੇਂ ਮੈਂ ਤਾਂ ਆਪਦੇ ਘਰੇ ਛੱਡ ਕੇ ਆਉਂਗੀ। ਉਹ ਯਾਰ ਮਜ਼ਾਕ ਕਰਦਾ ਸੀ ਮੈਂ ਤਾਂ। ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ, ਚੱਲ ਮੂਵੀ ਦੇਖਣ ਚੱਲਦੇ ਹਾਂ। ਸੱਚੀ? ਹਾਂ ਚਲੋ। ਅਨੂਰਾ ਪਾਣੀ ਲੈ ਕੇ ਆਈ? ਤੈਨੂੰ ਸੁਣਿਆ ਨੀ? ਕਿੱਥੇ ਮਰ ਗਈ ਇਹ? ਪੂਰੇ ਵੀ ਨੀ ਹੈਗੀ ਤੇ ਅੱਜ ਆਈ ਉਹ ਨੀ? ਕੋਈ ਨਾ ਆਉਣ ਦੇ ਉਹਨੂੰ, ਮੈਂ ਦੱਸਦਾ ਉਹਨੂੰ। ਬੜੀ ਘੁੰਮਣ ਲੱਗ ਗਈ। ਉਹ ਕੀ ਹੋ ਰਿਹਾ ਓਏ, ਕਾਹਤੋਂ ਤਾਂ ਪਿਆ ਰਹਿਣਾ, ਕੀ ਹੋ ਗਿਆ? ਨੂਰ ਕਿੱਥੇ ਆ? ਉਹ ਥੋੜ੍ਹੀ ਲੇਟ ਹੋ ਗਈ, ਆਈ ਨਹੀਂ ਹਜੇ। ਭਾਈ ਦੇਖ ਲਾ ਫਿਰ ਤੂੰ ਮੈਨੂੰ ਗਾਲਾਂ ਕੱਢਦਾ ਆ। 3 ਵਜੇ ਦਾ ਕਾਲਜ ਬੰਦ ਹੋ ਜਾਂਦਾ, ਆਹ 5 ਵਜਣ ਨੂੰ ਆ ਗਏ, ਹੁਣ ਤੱਕ ਕਾਲਜ ਲਾ ਰਹੀ ਆ ਉਹ। ਚੱਲ ਮੇਰੀ ਗੱਲ ਸੁਣ, ਮੈਂ ਹੀ ਗੱਲ ਕਰੂੰਗਾ ਪਿਆਰ ਨਾਲ, ਤੂੰ ਨਾ ਬੋਲੀ, ਆਉਣ ਦੇ। ਕਿਹਾ ਸੀ ਗੁਰਜੀਤ ਨੂੰ ਮੂਵੀ ਰਹਿਣ ਦਿੰਦੇ ਆ, ਵੀਰੇ ਨੇ ਅੱਜ ਫਿਰ ਡਾਂਟਣਾ। ਨੂਰ ਉਰੇ ਆਪਣਾ ਹੁਣ ਵੀ ਕਿਉਂ ਆਉਣਾ ਸੀ? ਇੰਨੀ ਲੇਟ ਕਾ ਤੂੰ ਅੱਜ? ਸੌਰੀ ਵੀਰੇ ਮੈਂ ਲੇਟ ਹੋ ਗਈ। ਹਜੇ ਵੀ ਕਿਉਂ ਆਉਣਾ ਸੀ, ਹੋਰ ਘੁੰਮ ਫਿਰ ਲੈਂਦੀ, ਕੋਈ ਕਸਰ ਨਾ ਰਹਿ ਜੇ। ਵੀਰੇ ਉਹ ਤਾਂ ਮੈਂ ਸ਼ੋਪਿੰਗ ਕਰਨੀ ਸੀ, ਸਹੇਲੀਆਂ ਵੀ ਮੇਰੀਆਂ ਨਾਲ ਸੀ, ਨਾਲੇ ਵੀਰੇ ਉਹਨਾਂ ਵੀ ਤਾਂ ਸਮਾਨ ਲੈਣਾ ਹੀ ਸੀ। ਵੈਸੇ ਨੂਰ ਤੇਰੀ ਗਲਤੀ ਆ, ਇੰਨਾ ਲੇਟ ਹੋਣਾ ਚੰਗੀ ਗੱਲ ਥੋੜ੍ਹੀ ਆ। ਸੌਰੀ ਵੀਰੇ ਅੱਗੇ ਤਾਂ ਮੈਂ ਜਲਦੀ ਆ ਜਾਵਾਂਗੀ। 3 ਘੰਟੇ ਨਾ ਥੋੜ੍ਹੇ ਨਹੀਂ ਹੁੰਦੇ, ਆ ਇੱਕ ਤਾਂ ਤੂੰ ਸੂਟ ਲੈ ਕੇ ਆਈ ਆ, ਦਿਖਾਈ ਪੈਸੇ, ਜਦੋਂ ਪੈਸੇ ਤੇਰੇ ਲੱਗੇ ਹੋ ਨਹੀਂ, ਆ ਸੂਟ ਕਿੱਥੋਂ ਆਇਆ? ਵੀਰੇ ਉਹ ਤਾਂ ਮੇਰੀ ਸਹੇਲੀ ਪ੍ਰੀਤ ਨੇ ਦਿੱਤੇ ਸੀ, ਮੈਂ ਵਾਪਸ ਕਰਨਾ ਭੁੱਲ ਗਈ ਸੀ।
ਜਦੋਂ ਤੇਰੇ ਕੋਲ ਹੈਗੇ ਸੀ ਪੈਸੇ ਉਹਨੂੰ ਕਿਉਂ ਦੇਣ ਦਿੱਤੇ? ਤੂੰ ਦੇ ਨਹੀਂ ਸਕਦੀ ਸੀ। ਉਹ ਚੱਲ ਕੋਈ ਨਹੀਂ, ਆ ਲੈ ਫੜ। ਮੇਰੀ ਗੱਲ ਸੁਣ ਨੂਰ, ਅੱਜ ਤੇਰੀ ਗਲਤੀ ਬਹੁਤ ਵੱਡੀ ਆ। ਇੰਨਾ ਟਾਈਮ ਅੱਗੇ ਤੋਂ ਨਹੀਂ ਕਰਨਾ, ਟਾਈਮ ਨਾਲ ਆ ਜਾ ਕਰ। ਹਾਂ ਵੀਰੇ, ਮੈਂ ਅੱਗੇ ਤੋਂ ਜਲਦੀ ਆ ਜਾਊਂ। ਪੈਸੇ ਮੋੜ ਦੀ ਗੱਲ ਉਹਨੂੰ। ਹਾਂ ਠੀਕ ਹੈ। ਜਾ ਤੂੰ ਰੋਟੀ ਬਣਾ ਲਾ। ਓਏ ਮੇਰੀ ਗੱਲ ਸੁਣ ਓਏ, ਇੰਨੀ ਗਰਮੀ ਹੋ ਰਹੀ ਆ, ਉੱਪਰੋਂ ਬੁੜਕ ਬੁੜਕ ਤੂੰ ਪਈ ਜਾਣਾ। ਬਾਈ ਤੂੰ ਇਹਨੂੰ ਚਮਲਾ ਨਾ ਜ਼ਿਆਦੇ। ਚੱਲ ਨਹੀਂ ਚਮਲਾਉਂਦਾ ਗੁਰੂ, ਬਹਿ ਜਾ, ਠੰਡਾ ਪਾਣੀ ਲਿਆਉਣਾ ਤੇਰੇ ਕੋਲ, ਬਹਿ ਜਾ। ਵੀਰੇ ਦੀਪ ਵੀਰਾ ਕਿੱਥੇ ਆ? ਮੈਂ ਰੱਖੜੀ ਬੰਨਣੀ ਸੀ ਤੇ ਨਾਲੇ ਸਟੇਟਸ ਪਾਉਣਾ ਹੈ। ਪਾਉਣਾ ਤੈਨੇ ਸਟੇਟਸ? ਆ ਜਾਂਦਾ ਬਾਈ, ਕੋਈ ਜ਼ਰੂਰੀ ਕੰਮ ਗਿਆ ਹੋਣਾ। ਵੀਰੇ ਅੱਜ ਹੀ ਕੋਈ ਕੰਮ ਜਾਣਾ ਸੀ, ਉਹ ਵੀ ਜ਼ਰੂਰੀ। ਤੇ ਫੇਰ ਕੀ ਆ? ਵੀਰੇ ਅੱਜ ਤਾਂ ਰੱਖੜੀ ਏ। ਕੋਈ ਨਹੀਂ ਆ ਜਾਂਦਾ। ਚੰਗਾ। ਰੱਖੜੀਆਂ ਬਣਾਈਆਂ ਯਾਰੀ ਨੇ। ਵੀਰੇ ਤੁਸੀਂ ਆ ਗਏ, ਕਿੱਥੇ ਗਏ ਸੀ? ਉਹ ਮੈਂ ਕੰਮ ਗਿਆ ਸੀ। ਅੱਜ ਤੈਨੂੰ ਕੋਈ ਚੀਜ਼ ਦਿਖਾਵਾਂ ਬਾਹਰ? ਨਹੀਂ ਵੀਰੇ, ਪਹਿਲਾਂ ਰੱਖੜੀ ਬਣਾਓ। ਪਹਿਲਾਂ ਤੂੰ ਬਾਹਰ ਤਾਂ ਸਹੀ, ਤੈਨੂੰ ਕੋਈ ਚੀਜ਼ ਦਿਖਾਣਾ। ਵੀਰੇ ਕੀ ਲੈ ਕੇ ਆਇਓ? ਤੂੰ ਕੋਈ ਕੰਮ ਕਿਹਾ ਹੋਵੇ ਤੂੰ ਭੁੱਲ ਸਕਦੀ ਆ, ਮੈਂ ਥੋੜਾ ਭੁੱਲ ਸਕਦਾ। ਵੀਰੇ ਮੈਂ ਭੁੱਲੀ ਨਹੀਂ ਸੀ, ਮੈਨੂੰ ਪਤਾ ਸੀ ਮੈਂ ਤੁਹਾਨੂੰ ਕਹਿਤਾ ਤੁਸੀਂ ਲੈ ਹੀ ਆਉਣਾ। ਜਦੋਂ ਸਾਰਾ ਅਰੇਂਜਮੈਂਟ ਹੋ ਗਿਆ ਤੁਸੀਂ ਆਪੇ ਲੈ ਆਉਣੀ ਹੈ। ਚਲ ਆ ਜਾਓ ਫਿਰ, ਜੇ ਪਤਾ ਲੱਗ ਗਿਆ ਦਿਖਾਵਾਂ ਜੀ। ਲੈ ਆ ਗਈ ਤੇਰੀ ਸਕੂਟਰੀ, ਆ ਜਾਓ। ਸਾਡੀ ਨਹੀਂ ਦੇਖ ਲਾ, ਸਕੂਟਰੀ ਲਏ ਬਿਨਾ। ਉਹ ਚੱਲ ਕੋਈ ਨਹੀਂ, ਜੇ ਆਪਾਂ ਇਹਦੀ ਜਿੱਦ ਪੂਰੀ ਕਰਾਂਗੇ ਹੋਰ ਕੌਣ ਕਰੂ। ਐਂ ਕਰ, ਤੁਸੀਂ ਉਰੀ ਖੜੋ ਫਿਰ, ਮੈਂ ਲੈ ਕੇ ਆਇਆ ਸਰਪ੍ਰਾਈਜ਼, ਠੀਕ ਆ? ਕੋਈ ਨਾ, ਸਿਖਾਉਣਾ ਤੈਨੂੰ। ਆ ਚੱਕੋ, ਓਕੇ ਆ, ਚਲਾ ਕੇ ਦੇਖ। ਓ ਬਾਈ, ਆਉਣ ਸਾਰ ਭੰਨ ਦੇਣੀਆਂ ਨੇ। ਸਟਾਰਟ ਕਿਵੇਂ ਹੋਊ ਪਹਿਲਾਂ? ਨਹੀਂ ਸਿਖਾ ਦਿਓ ਪਹਿਲਾਂ। ਚਲ ਕੋਈ ਨਹੀਂ, ਫਿਰ ਸਿਖਾ ਕਰਦੇ ਆ, ਪਹਿਲਾਂ ਰੱਖੜੀ ਦਾ ਕੰਮ ਨਿਬੇੜ ਦੇਣਾ, ਸ਼ਾਮ ਨੂੰ ਸਿਖਾਉਂਦੇ ਆ। ਪਹਿਲਾਂ ਰੱਖੜੀ ਬੰਨ ਲਈਏ। ਆ ਚਲ, ਖੁਸ਼ ਆ? ਹਾਂ, ਚਲ ਆ ਜਾ। ਹੁਣ ਸਾਡੇ ਤੇ ਤਰਸ ਖਾ ਲਈ, 6 ਮਹੀਨੇ ਨਾ ਕੁਛ ਮੰਗੀ। ਉਹ ਚੱਲ ਐਂ ਨਹੀਂ ਕਹਿੰਦੇ ਹੁੰਦੇ ਕੁੜੀਆਂ, ਆਪਾਂ ਤੂੰ ਨਹੀਂ ਮੰਗੂ ਹੋਰ ਕਿਤੋਂ ਮੰਗੂਗੀ। ਆ ਲੈ, ਖੁਸ਼ ਆ? ਮੈਂ ਵੀ ਦਵਾਂ। ਸਾਡਾ ਹੋਰ ਚਾਹੀਦੇ ਨੇ? ਹੈ ਬਾਤ ਹੈ, ਅੱਜ ਤਾਂ ਤੂੰ ਵੀ ਬੜਾ ਦਿਲ ਦਿਖਾ ਰਿਹਾ ਹੋਵੇ। ਭੁੱਖੀ ਹੋ ਰਹੇਗੀ ਤੂੰ। ਚੱਲ ਅੱਜ ਤੇਰੀ ਸਕੂਟੀ ਵੀ ਆ ਗਈ, ਕੁਛ ਵਧੀਆ ਜਿਹਾ ਬਣਾ ਕੇ ਖਵਾ ਦੇ, ਭੁੱਖ ਬੜੀ ਲੱਗ ਰਹੀ ਹੈ ਸਾਨੂੰ। ਠੀਕ ਹੈ ਵੀਰੇ, ਚੱਲ ਤੂੰ ਬਣਾ ਲਾ ਫਿਰ ਕੁਛ ਨਹੀਂ, ਠੀਕ ਹੈ? ਬਾਈ ਇੱਕ ਗਿਫਟ ਨਾ ਮੈਂ ਵੀ ਲੈ ਕੇ ਆਇਆ ਤੇਰੇ ਲਈ। ਮੇਰੇ ਲਈ? ਕੁੜੀਆਂ ਨੇ ਤਾਂ ਸੁਣਿਆ ਰੱਖੜੀ ਵਾਲੇ ਦਿਨ ਗਿਫਟ ਦਿੰਦੇ ਨੇ, ਭਾਈ ਭਾਈ ਨੂੰ ਦੇ ਰਿਹਾ ਯਾਰ। ਫਿਰ ਵੀ ਜੀ ਕੀ ਚੱਕਰ ਆ? ਚੱਲ ਲਿਆ ਫਿਰ, ਕਿਹੜਾ ਮੈਂ ਲੈ ਕੇ ਆਉਣਾ। ਜਾ ਨੂਰ ਦੇ ਫੋਨ 'ਤੇ ਕਿਸੇ ਨਵੇਂ ਨੰਬਰ ਦਾ ਫੋਨ। ਹੈਲੋ ਨੂਰ, ਕਿੱਥੇ ਹੋ ਤੁਸੀਂ? ਕੌਣ ਬੋਲਦਾ ਤੂੰ? ਹੈਲੋ, ਹੁਣ ਬੋਲਦਾ ਨੀ ਨੂਰ? ਉਰਿਆ ਕੀ ਹੋਇਆ ਵੀਰੇ? ਕਿਹਦਾ ਫੋਨ ਆਇਆ? ਸੱਚ ਸੱਚ ਦੱਸ ਦੇ, ਕੀ ਚੱਲ ਰਿਹਾ ਹੈ ਸਭ ਕੁਛ?
ਵੀਰੇ ਕੀ ਬੋਲੀ ਜਾਂਦੇ ਤੁਸੀਂ? ਮੁੰਡੇ ਦਾ ਫੋਨ ਆਇਆ ਇਹਦੇ ਫੋਨ ਤੇ, ਹੋਰ ਜਮਲਾ ਇਹਨੂੰ ਮੁੰਡੇ ਦਾ ਫੋਨ ਵੀਰੇ? ਅਸੀਂ ਕੋਈ ਗੱਲ ਨੀ, ਜਿਵੇਂ ਤਾਂ ਤੁਸੀਂ ਸੋਚ ਰਹੇ ਹੋ ਕੋਈ ਨਾ ਕੋਈ ਗੱਲ ਤਾਂ ਹੈਗੀ ਆ, ਫਿਰ ਫੋਨ ਕਾਹਤੋਂ ਆਇਆ? ਨੂਰ ਤੇਰੇ ਤੋਂ ਆਹ ਉਮੀਦ ਨਹੀਂ ਹੈਗੀ ਤੀ ਮੈਨੂੰ। ਵੀਰੇ ਉਹ ਤਾਂ ਮੇਰਾ ਕਲਾਸਮੇਟ ਹੈ, ਮੇਰਾ ਫਰੈਂਡ ਹੈ। ਦੇਖ ਨੂਰ, ਜਦੋਂ ਤੂੰ ਪਹਿਲੇ ਦਿਨ ਕਾਲਜ ਲੱਗੀ ਸੀ ਨਾ, ਤੈਨੂੰ ਇੱਕ ਗੱਲ ਸਮਝਾਈ ਤੀ, ਜਿੰਨਾ ਮਰਜ਼ੀ ਖਾ ਪੀ, ਜਿੱਥੇ ਮਰਜ਼ੀ ਘੁੰਮ ਫਿਰ, ਪਰ ਕੋਈ ਇਹੋ ਜਿਹਾ ਕੰਮ ਨਾ ਕਰੀ ਜਿਹਦੇ ਨਾਲ ਸਾਡੀ ਇੱਜ਼ਤ ਰੋਲੇ, ਨਾਲੇ ਅੱਜ ਕੱਲ੍ਹ ਦੇ ਮੁੰਡਿਆਂ ਤੈਨੂੰ ਪਤਾ ਨਹੀਂ ਹੈਗਾ। ਵੀਰੇ ਗਲਤੀ ਹੋ ਗਈ, ਮਾਫ਼ ਕਰ ਦਿਓ। ਚੁੱਪਚਾਪ ਨਾ ਘਰੇ ਬਹਿ ਜਾ, ਬੜੀਆਂ ਪੜ੍ਹਾਈਆਂ ਲਿਖਾਈਆਂ ਹੋ ਗਈਆਂ ਤੇਰੀਆਂ, ਪੇਪਰ ਦੇਣੇ ਨੇ ਦੇ, ਨਹੀਂ ਉਹ ਵੀ ਰਹਿਣ ਦੇ। ਮੈਨੂੰ ਬਹੁਤ ਮਾਣ ਸੀ ਨੂਰ ਤੇਰੇ 'ਤੇ, ਜਾ ਕਿਚਨ 'ਚ ਕੰਮ ਕਰ ਲਾ, ਜਾ ਬਾ ਜਾ। ਮਾਫ਼ ਕਰ ਦਿਓ, ਤੂੰ ਜਾ ਰੋ। ਉਹ ਚੱਲ ਕੋਈ ਨਾ ਬਾਈ, ਮੇਰੀ ਗੱਲ ਸੁਣ, ਆਪਾਂ ਨੂੰ ਨਾ ਹੁਣ ਨੂਰ ਦਾ ਵਿਆਹ ਕਰ ਦੇਣਾ ਚਾਹੀਦਾ। ਯਾਰ ਮੈਂ ਤਾਂ ਕਹਿੰਦਾ ਪੜ੍ਹਦੀ ਸੀ ਬਾਈ, ਪੜ੍ਹਨ ਵਾਲੇ ਹਾਲਾਤ ਨੇ ਯਾਰ ਇਹਦੇ। ਕੀ ਪਤਾ ਸੈਂਟੀ ਇੱਦਾਂ ਦੀ ਗੱਲ ਨਾ ਹੋਵੇ ਜੋ ਆਪਾਂ ਸੋਚ ਰਹੇ ਹੋਈਏ, ਕੀ ਪਤਾ ਉਹ ਮੁੰਡਾ ਇਕੱਲਾ ਦੋਸਤ ਹੋਵੇ ਇਹਦਾ। ਬਾਈ ਆਪਾਂ ਵੀ ਨਾ ਮੁੰਡਿਆਂ 'ਚ ਰਹਿੰਦੇ ਹਾਂ, ਸਭ ਕੁਛ ਪਤਾ ਹੀ ਹੁੰਦਾ, ਆਪਣੇ ਘਰ ਨਹੀਂ ਇੱਦਾਂ ਚੱਲਦਾ ਹੈਗਾ। ਇੱਕ ਵਾਰੀ ਨਾ ਪਿੰਡ 'ਚ ਗੱਲ ਉੱਡ ਗਈ, ਬਾਹਰ ਨਿਕਲ ਜੋਗਾ ਨਹੀਂ ਰਹਿਣਾ ਤੂੰ। ਚੱਲ ਇੱਦਾਂ ਕਰ ਫਿਰ, ਤੂੰ ਬੈਠ, ਤੂੰ ਨਾ ਕਮਰੇ 'ਚ ਬਾਹਰ ਆਈ, ਮੈਂ ਸਮਝਾਉਂਦਾ ਹੁਣ। ਜਾ ਸਮਝਾ ਲਾ ਆਪਦੀ ਲਾੜਲੀ ਨੂੰ, ਮੈਂ ਨਹੀਂ ਉਹਦੇ ਲੈ ਜਾਂਦਾ। ਚੱਲ ਬਸ ਕਰ, ਹੁਣ ਰੋਈ ਨਾ ਜਾ। ਵੀਰੇ ਮਾਫ਼ ਕਰ ਦਿਓ, ਗਲਤੀ ਹੋ ਗਈ, ਹੁਣ ਨਹੀਂ ਮੈਂ ਗੱਲ ਕਰਦੀ। ਦੇਖ ਨੂਰ, ਮੈਂ ਤੇਰੀ ਅੱਜ ਤੱਕ ਹਰ ਗੱਲ ਮੰਨਦਾ ਹਾਂ, ਅੱਜ ਇੱਕ ਗੱਲ ਮੰਨੇਗੀ ਮੇਰੀ? ਕੀ ਵੀਰੇ? ਅਸੀਂ ਨੇ ਦੋਨਾਂ ਨੇ ਫੈਸਲਾ ਲਿੱਤਾ, ਹੁਣ ਅਸੀਂ ਤੇਰਾ ਵਿਆਹ ਕਰਨਾ। ਵੀਰੇ ਐਡੀ ਵੀ ਕੀ ਗਲਤੀ ਹੋ ਗਈ? ਦੇਖ ਨੂਰ, ਜੇ ਅੱਜ ਆਪਣੇ ਮਾਂ ਬਾਪ ਜਿਉਂਦੇ ਹੁੰਦੇ ਗੱਲ ਕੋਈ ਹੋਰ ਸੀ, ਹੁਣ ਸਾਡੀ ਜ਼ਿੰਮੇਵਾਰੀ ਬਣਦੀ ਆ। ਮੈਂ ਤੇਰੇ ਅੱਗੇ ਹੱਥ ਜੋੜਦਾ, ਤੂੰ ਨਾ ਕਰ। ਵੀਰੇ ਤੁਸੀਂ ਹੱਥ ਨਾ ਜੋੜੋ। ਗੁਰਜੀਤ, ਗੁਰਜੀਤ ਤੇਰੇ ਅਤੇ ਮੇਰੇ ਬਾਰੇ ਨਾ ਆਪਣੇ ਘਰਦਿਆਂ ਨੂੰ ਪਤਾ ਲੱਗ ਗਿਆ। ਗੁਰਜੀਤ ਪਲੀਜ਼ ਵੇਖੀ ਤੂੰ ਛੇਤੀ ਕੁਛ ਕਰ, ਨਹੀਂ ਤਾਂ ਵੀਰੇ ਵਾਰੀ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ। ਹਾਂ ਗੁਰਜੀਤ, ਮੈਨੂੰ ਤੁਹਾਡੇ ਹਾਲਾਤ ਪਤਾ ਨੇ, ਪਰ ਗੁਰਜੀਤ ਪਲੀਜ਼ ਤੁਸੀਂ ਛੇਤੀ ਕੁਛ ਕਰੋ। ਹਾਂ ਠੀਕ ਹੈ, ਮੈਂ ਨਾ ਬਾਅਦ 'ਚ ਗੱਲ ਕਰਦੀ ਹਾਂ। ਬਾਈ ਮੈਂ ਕਰੀ ਸੀ ਗੱਲ ਭੈਣ ਦੇ ਰਿਸ਼ਤੇ ਬਾਰੇ, ਮੇਰੀ ਦੋਸਤ ਦੀ ਮੰਮੀ ਨੇ ਦੱਸਿਆ ਇੱਕ ਰਿਸ਼ਤਾ। ਕੀ ਕਰਦਾ ਮੁੰਡਾ? ਮੁੰਡਾ ਪ੍ਰਾਈਵੇਟ ਜੋਬ ਕਰਦਾ, ਕਲਰਕ ਲੱਗਿਆ ਪਿਆ ਕਹਿੰਦੇ। ਅਤੇ ਤਨਖਾਹ ਕਿੰਨੀ ਗਾ? ਆਹੀ ਕੋਈ 15-20 ਹਜ਼ਾਰ ਹੋਣੀ। ਦੇਖ ਸੈਂਟੀ, ਇਕੱਲੀ ਇਕੱਲੀ ਭੈਣ ਆ, ਕੋਈ ਚੱਜ ਦਾ ਰਿਸ਼ਤਾ ਕਰਦੀ ਏ, 10-15 ਹਜ਼ਾਰ 'ਤੇ ਕੁਛ ਨਹੀਂ ਬਣਦਾ ਗਾ ਯਾਰ, ਘੱਟ ਆ। ਚੱਲ ਬਾਈ ਤੇਰੀ ਮਰਜ਼ੀ ਆ, ਪਰ ਕੋਈ ਨਾ ਕੋਈ ਰਿਸ਼ਤਾ ਦੇਖ ਲਾ ਤੂੰ। ਤੂੰ ਫਿਕਰ ਨਾ ਕਰ, ਮੈਂ 2-3 ਬੰਦਿਆਂ ਨੂੰ ਲਾਇਆ ਸੁਨੇਹਾ, ਮਾਸੜ ਨੂੰ ਵੀ ਕਰਿਆ, ਹੁਣ ਫੁੱਫੜ ਨੂੰ ਵੀ ਕਰਿਆ, ਆਪਾਂ 2 ਮਹੀਨਿਆਂ 'ਚ ਰਿਸ਼ਤਾ ਕਰ ਦਾਂਗੇ। ਚੱਲ ਕੋਈ ਨਹੀਂ ਫਿਰ, ਦੇਖ ਲਈ। ਚੰਗਾ। ਗੁਰਜੀਤ ਤਾਂ ਕੋਈ ਕੰਮ ਵੀ ਨਹੀਂ ਕਰਦਾ,
ਵੀਰੇ ਉਹਨਾਂ ਨੇ ਤਾਂ ਉਹਦੇ ਰਿਸ਼ਤੇ ਲਈ ਮੰਨਣਾ ਵੀ ਨਹੀਂ। ਵੀਰੇ ਨੇ ਤਾਂ ਧੱਕੇ ਨਾਲ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ। ਮੈਂ ਤਾਂ ਗੁਰਜੀਤ ਬਿਨਾਂ ਕਿਵੇਂ ਰਹੂੰਗੀ, ਮੈਂ ਤਾਂ ਸੱਚੀ ਮਰ ਜੂੰਗੀ। ਨੂਰ ਤੁਸੀਂ ਠੀਕ ਹੋ? ਗੁਰਜੀਤ ਮੈਂ ਨਹੀਂ ਠੀਕ, ਆਪਾਂ ਤਾਂ ਉਹਨਾਂ ਨੇ ਅਲੱਗ ਹੋ ਜਾਣਾ ਹੈ। ਕਿਉਂ, ਕੀ ਹੋਇਆ? ਮੇਰੇ ਘਰਦਿਆਂ ਨੇ ਮੇਰਾ ਵਿਆਹ ਕਿਤੇ ਹੋਰ ਕਰ ਦੇਣਾ। ਉਹ ਨਹੀਂ ਯਾਰ, ਮੈਂ ਆਪਣੇ ਘਰੇ ਗੱਲ ਕੀਤੀ ਹੋਈ ਆ, ਤੁਸੀਂ ਆਪਦੇ ਘਰੇ ਗੱਲ ਕਰੋ। ਉਹਨਾਂ ਨੇ ਤੁਹਾਡੇ ਲਈ ਨਹੀਂ ਮੰਨਣਾ। ਕਿਉਂ, ਕਿਉਂ ਨਹੀਂ ਮੰਨਣਾ? ਗੁਰਜੀਤ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਮੈਂ ਕੁਛ ਕਰ ਲੈਣਾ। ਉਹ ਨਹੀਂ ਯਾਰ, ਇੱਦਾਂ ਨਾ ਬੋਲੋ ਤੁਸੀਂ। ਤਾਂ ਫਿਰ ਹੁਣ ਆਪਾਂ ਕੀ ਕਰਾਂਗੇ? ਉਹ ਯਾਰ, ਕੁਛ ਤਾਂ ਕਰਨਾ ਹੀ ਪੈਣਾ। ਤੁਹਾਨੂੰ ਕੁਛ ਕਰਨਾ ਹੀ ਪੈਣਾ ਯਾਰ। ਫਿਰ ਮੇਰੇ ਕੋਲ ਤਾਂ ਇੱਕ ਹੀ ਆਪਸ਼ਨ ਆ। ਕੀ? ਕੋਰਟ ਮੈਰਿਜ। ਨਹੀਂ ਗੁਰਜੀਤ। ਉਹ ਯਾਰ, ਇਹ ਸਟੈਪ ਤਾਂ ਆਪਾਂ ਨੂੰ ਲੈਣਾ ਹੀ ਪੈਣਾ, ਮੈਂ ਤੈਨੂੰ ਗਵਾਉਣਾ ਨਹੀਂ ਚਾਹੁੰਦਾ। ਠੀਕ ਹੈ, ਮੈਂ ਤੁਹਾਨੂੰ ਲੈਣ ਆਊਂਗਾ, ਤੁਸੀਂ ਆਪਦੇ ਪ੍ਰੂਫ ਨਾਲ ਲੈ ਕੇ ਆਇਓ। ਚੰਗਾ, ਮੈਂ ਵੇਟ ਕਰਾਂਗੀ। ਹਾਂ ਬਾਈ, ਵਧੀਆ ਮੱਛਰਦਾਨੀ ਲੱਗ ਗਈ ਡੰਗਰਾਂ ਨੂੰ, ਹੈ ਨਾ? ਚੱਲ ਡੰਗਰ ਤਾਂ ਚੈਨ ਨਾਲ ਰਹਿਣਗੇ। ਆ ਇੱਧਰੋਂ ਬੰਨ ਦੀ ਚੰਗੀ ਤਰ੍ਹਾਂ। ਕੀ ਤੋਂ ਪੁੱਛ ਕੇ ਗਈ ਆ ਤੂੰ ਬਾਰੇ? ਵੀਰੇ ਮੈਂ ਤਾਂ ਭਾਬੀ ਘਰੇ ਗਈ ਸੀ। ਤੇਰੀ ਹਿੰਮਤ ਕਿਵੇਂ ਹੋ ਗਈ ਜਾਣ ਦੀ? ਕੋਈ ਨਹੀਂ ਸੈਂਟੀ, ਤੂੰ ਵੀ ਜ਼ਿਆਦਾ ਹੀ ਕਰੀ ਜਾਂਦਾ। ਹੋਰ ਚਮਲਾਈ ਜਾ ਇਹਨੂੰ। ਬਾਈ ਕੋ ਅੰਦਰ ਜਾ। ਚੱਲ ਮਾੜਾ ਮੋਟਾ ਹੋਣਾ ਇੰਨੀ ਵੀ ਨਾ ਸਖਤਾਈ ਕਰ। ਕੀ ਹੋ ਰਿਹਾ ਵੀ? ਬਾਈ ਹਾਲੇ ਕਸਰੇ ਰਹਿ ਗਈ ਕੋਈ। ਕੀ ਗੱਲ ਨੂਰ, ਤਬੀਅਤ ਠੀਕ ਆ ਤੇਰੀ? ਹਾਂ ਵੀਰੇ ਠੀਕ ਆ। ਹੋਰ ਕੀ ਗੱਲ? ਵੈਸੇ ਬੈਠੀ ਸੀ। ਮੇਰੀ ਗੱਲ ਸੁਣ, ਸੈਂਟੀ ਦੀ ਗੱਲ ਦਾ ਗੁੱਸਾ ਨਾ ਮੰਨਿਆ ਕਰ, ਉਹ ਦਿਲ ਦਾ ਸਾਫ਼ ਆ, ਤੇਰਾ ਭਲੀ ਚਾਹੁੰਦਾ ਤਾਂ ਹੀ ਤੈਨੂੰ ਬੋਲਦਾ। ਠੀਕ ਹੈ। ਇੱਕ ਗੱਲ ਹੋਰ, ਕਦੇ ਵਿਆਹ ਤੋਂ ਬਾਅਦ ਨਾ ਆਪਣੇ ਆਪ ਨੂੰ ਇਕੱਲੀ ਨਾ ਸਮਝੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ ਨਾ ਤੇਰੇ ਦੋਨੇ ਭਾਈਆਂ ਨੂੰ ਬੇਝਿਜਕ ਹਾਕ ਮਾਰਨੀ, ਭੱਜ ਕੇ ਆਵਾਂਗੇ, ਹਮੇਸ਼ਾ ਤੇਰੇ ਨਾਲ ਹੀ ਅਸੀਂ। ਚੰਗਾ ਵੀਰੇ। ਚੱਲ ਠੀਕ ਆ, ਮੈਂ ਲਾਈਟ ਚੱਲ ਰਹੀ ਆ, ਖੇਤ ਚੱਲਾਂ, ਤੂੰ ਵੀ ਕਰ ਲਾ ਕੰਮ ਕੁੰਮ। ਓਕੇ ਵੀਰੇ। ਗਰਮੀਆਂ ਬਹੁਤ ਕਰਖ ਆ, ਰੱਬ ਨੇ ਨਾ ਮੀਂਹ ਪਾਵੇ। ਦੇਖੀ ਤੂੰ ਕਿਵੇਂ ਸਿਰ ਜਾ ਫੜੀ ਬੈਠਾ ਹੋਵੇ। ਬਾਈ ਨੂਰ। ਨੂਰ? ਨੂਰ ਨੂੰ ਕੀ ਹੋ ਗਿਆ? ਬਾਈ ਆਪਾਂ ਨੂੰ ਸਾਰੀ ਉਮਰ ਦੀ ਬਦਨਾਮੀ ਦੇ ਗਈ, ਭੱਜ ਗਈ ਤੇਰੀ ਲੜ ਲਈ, ਤੈਨੂੰ ਕਿੰਨਾ ਸਮਝਾਇਆ ਬਾਈ, ਤੂੰ ਵੀ ਨਹੀਂ ਸਮਝਿਆ, ਹੁਣ ਦੱਸ ਕੀ ਕਰੀਏ? ਆਪਾਂ ਅੱਜ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਬਾਈ। ਸਹੀ ਗੱਲ ਆ ਬਾਈ, ਉਹ ਸਾਰੀ ਗਲਤੀ ਮੇਰੀ ਆ, ਮੇਰੀ ਖੁੱਲ੍ਹ ਦਾ ਨਤੀਜਾ ਦੇ ਗਈ ਉਹ। ਇੱਕ ਵਾਰੀ ਮੈਨੂੰ ਮਿਲ ਜਾਏ ਮੈਂ ਮਾਰ ਦੂੰਗਾ ਉਹਨੂੰ ਜਾਣ ਤੋਂ। ਭਾਈ ਹੁਣ ਕੀ ਫਾਇਦਾ ਯਾਰ, ਜਿਹੜਾ ਟਾਈਮ ਦੀ ਉਹ ਲੰਘ ਗਿਆ ਯਾਰ।
ਬਹੁਤ ਟੇਸਟੀ ਖਾਣਾ ਸੀ। ਵੀਰੇ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਨੂੰ ਨਹੀਂ ਪਤਾ ਸੀ ਮੇਰੇ ਵੀਰੇ ਮੈਨੂੰ ਇੰਨਾ ਪਿਆਰ ਕਰਦੇ ਨੇ। ਪਿੰਡ ਵਾਲਿਆਂ ਦੇ ਪਤਾ ਨਹੀਂ ਕੀ ਤਾਨੇ ਸੁਣੇ ਹੋਣੇ ਮੇਰੇ ਵੀਰਾਂ ਨੇ। ਤੁਸੀਂ ਕੌਣ? ਵੀਰੇ ਮੈਂ ਨਹੀਂ ਜਾਣਾ, ਵੀਰੇ ਤੁਹਾਨੂੰ ਮੈਨੂੰ ਮਾਫ ਕਰਨਾ ਹੀ ਪਏਗਾ। ਉਹ ਖਬਰਦਾਰ, ਜੇ ਮੈਨੂੰ ਭਰਾ ਕਿਹਾ ਤੇਰੇ ਵਰਗੀ ਨਾ ਭੈਣ ਕਿਸੇ ਦੀ ਹੋ ਨਹੀਂ ਸਕਦੀ, ਨਾ ਤੇਰੇ ਵਰਗੀ ਦਾ ਭਰਾ ਹੋ ਸਕਦਾ ਕੋਈ। ਵੀਰੇ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਮੈਂ ਤਾਂ ਭਾਬੀ ਵੀਰਾਂ ਨੂੰ ਮਿਲ ਕੇ ਜਾਊਂਗੀ। ਉਹ ਕਿਹੜੀ ਭਾਬੀ, ਜਿਹੜੇ ਘਰ ਦੀ ਧੀ ਘਰੋਂ ਭੱਜ ਗਈ ਹੋਵੇ ਉਸ ਕਰੇ ਕੋਈ ਧੀ ਦਊਗਾ ਆਪਣੀ? ਨੂਰ, ਮੈਂ ਹਮੇਸ਼ਾ ਨਾ ਤੈਨੂੰ ਸੈਂਟੀ ਤੋਂ ਜ਼ਿਆਦਾ ਪਿਆਰ ਕਰਿਆ ਕਿ ਆਪਣੇ ਮਾਂ ਬਾਪ ਨਹੀਂ ਹੈਗੇ, ਤੈਨੂੰ ਮਾਂ ਬਾਪ ਦੀ ਘਾਟ ਨਾ ਮਹਿਸੂਸ ਹੋਵੇ। ਪਰ ਮੈਂ ਇਹ ਭੁੱਲ ਗਿਆ ਤੀ ਕਿ ਇੱਕ ਭੈਣ ਜਿੰਨੀ ਬਦਨਾਮੀ ਕਰਾ ਸਕਦੀ ਨਾ ਭਰਾ ਦੀ, ਹੋਰ ਕੋਈ ਨਹੀਂ ਕਰਾ ਸਕਦਾ। ਨਾਲੇ ਮੇਰੀ ਗੱਲ ਸੁਣ, ਇਹਦਾ 4 ਦਿਨ ਦਾ ਪਿਆਰ ਸਾਡੇ 24 ਸਾਲ ਦੇ ਪਿਆਰ ਤੋਂ ਵੱਧ ਹੋ ਗਿਆ। ਵੀਰੇ ਮੈਂ ਤੁਹਾਨੂੰ ਦੱਸਣਾ ਸੀ, ਮੈਨੂੰ ਲੱਗਿਆ ਤੁਸੀਂ ਮੰਨਣਾ ਹੀ ਨਹੀਂ, ਪਰ ਮੈਂ ਦੱਸਿਆ ਹੀ ਨਹੀਂ। ਉਹ ਅਸੀਂ ਤੇਰਾ ਚੰਗੇ ਹੀ ਸੋਚਦੇ ਸੀ, ਜੇ ਤੇਰਾ ਇੰਨਾ ਹੀ ਜ਼ਰੂਰੀ ਸੀ ਸਾਨੂੰ ਦੱਸ ਦਿੰਦੀ। ਤੈਨੂੰ ਕੀ ਪਤਾ ਪਿੰਡ ਵਾਲਿਆਂ ਦੇ ਕਿੰਨੇ ਤਰਨੇ ਸੁਣੇ ਨੇ ਸਾਨੇ। ਮਾਰਦੀਆਂ ਗੱਲਾਂ ਉਰੇ, ਮੈਂ ਤੇਰੇ ਮੂਹਰੇ ਹੱਥ ਜੋੜਦਾ, ਜਾਂ ਚਲੀ ਜਾ ਇੱਥੋਂ, ਸਾਨੂੰ ਹੋਰ ਦੁੱਖ ਨਾ ਦੇ। ਚੱਲ ਬਾਈ ਚੱਲੀਏ। ਹਾਂਜੀ, ਦੇਖ ਲਈ ਵੀਡੀਓ, ਉਮੀਦ ਕਰਦਾ ਵਧੀਆ ਹੀ ਲੱਗੀ। ਜੇ ਵਧੀਆ ਲੱਗੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਵੇਂ ਇੱਕ ਭੈਣ ਨੇ ਭਰਾ ਨਾਲ ਧੱਕਾ ਕੀਤਾ, ਭੈਣ ਭਰਾ ਦਾ ਪਿਆਰ ਵਧੀਆ ਸੀ ਪਰ ਭੈਣ ਨੇ ਉਹ ਪਿਆਰ ਦਾ ਧੋਖਾ ਦਿੱਤਾ, ਇੱਕ 4 ਸਾਲ ਦੇ ਪਿਆਰ ਦੇ ਅੱਗੇ 24 ਸਾਲ ਦੇ ਪਿਆਰ ਨੂੰ ਮਾਤ ਪਾ ਗਈ। ਇੱਦਾਂ ਨਾ ਕਰਿਆ ਕਰੋ, ਕੋਈ ਵੀ ਕੁੜੀ ਇੱਦਾਂ ਸਟੈਪ ਚੱਕਦੀ ਆ ਨਾ ਤਾਂ ਮਾਂ ਬਾਪ ਦੀ ਜ਼ਿੰਦਗੀ ਜਾਂ ਭਰਾ ਦੀ ਜ਼ਿੰਦਗੀ ਬਹੁਤ ਔਖੀ ਲੰਘਦੀ ਆ। ਸੋ ਮੇਰੀ ਤਾਂ ਸਾਰੀਆਂ ਭੈਣਾਂ ਨੂੰ ਬੇਨਤੀ ਆ ਇਹ ਕਿ ਆਪਣੇ ਭਰਾ ਨਾਲ ਆਪਣੇ ਮਾਂ ਬਾਪ ਤੋਂ ਉੱਪਰ ਦੀ ਕੁਛ ਨਹੀਂ ਹੁੰਦਾ, 4 ਦਿਨ ਵਾਲੇ ਪਿਆਰ ਵਾਲੇ ਤਾਂ ਵਾਧੂ ਮਿਲ ਜਾਂਦੇ। ਬਾਈ ਤੂੰ ਕੀ ਕਹਿਣਾ ਚਾਹੁੰਦਾ ਵੀਡੀਓ ਬਾਰੇ? ਬਾਈ ਜੇ ਵੀਡੀਓ ਦੇਖੀ ਆ ਤੁਹਾਨੂੰ ਇਮੋਸ਼ਨਲ ਲੱਗੀ ਆ ਇਹ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਪਟਿਆਲਾ ਪਿਕਚਰ ਨੂੰ ਲਾਈਕ ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਹਾਂ, ਬਾਈ ਨੇ ਕਿਹਾ ਪਟਿਆਲਾ ਪਿਕਚਰ ਨੂੰ ਸਬਸਕ੍ਰਾਈਬ ਕਰ ਲਓ, ਤੁਸੀਂ ਉਹਨਾਂ ਕਰ ਨਹੀਂ ਰਹੇ, ਜਲਦੀ ਜਲਦੀ 50K ਕਰ ਦਿਓ, ਫਿਰ ਵੱਡੇ ਵੱਡੇ ਅਸੀਂ ਪ੍ਰੋਜੈਕਟ ਲੈ ਕੇ ਆਵਾਂਗੇ।